ਇੰਸਟੈਂਟ ਪੈਸਾ ਟਰੱਕਿੰਗ ਦੇ ਵਿੱਚ ਆਉਂਦਾ ਹੈ। ਡਰਾਈਵਰਾਂ ਦੀ ਡਿਮਾਂਡ ਜ਼ਿਆਦਾ ਸੀ, ਸਪਲਾਈ ਘੱਟ, ਬਟ ਇਸ ਟਾਈਮ ਦੇ ਉੱਤੇ ਸਪਲਾਈ ਬਹੁਤ ਜ਼ਿਆਦਾ ਹੈ, ਡਿਮਾਂਡ ਘੱਟ ਹੈ। ਇੱਕ ਸਟੂਡੈਂਟ ਜਿਹੜਾ ਹੁੰਦਾ ਉਹਦੇ ਪਹਿਲਾ ਸਟ੍ਰੈਸ ਇਹ ਹੁੰਦਾ ਕਿ ਯਾਰ ਮੈਂ ਆਪਣੀ ਪੜ੍ਹਾਈ ਕਰਨੀ ਹੈ, ਨਾਲ ਪਾਰਟ ਟਾਈਮ ਵਰਕ ਦੇਖ ਲਾਂ ਕਿ ਸੋ ਦੈਟ ਆਈ ਕੈਨ ਮੈਨੇਜ। ਅੱਜ ਕੱਲ੍ਹ ਇੱਕ ਪੇਸ਼ੈਂਸ ਨਾਮ ਦੀ ਚੀਜ਼ ਹੋ ਜਿਹੜੀ ਲੋਕਾਂ ਦੇ ਵਿੱਚ ਘਟੀ ਹੋਈ ਹੈ, ਸਪੈਸ਼ਲੀ ਕਾਰਾਂ ਵਾਲਿਆਂ ਦੇ ਵਿੱਚ। ਬਹੁਤ ਮੇਰੇ ਦੋਸਤਾਂ ਦੇ ਪਲਾਨ ਬਣ ਕੇ ਇਸ ਚੀਜ਼ ਕਰਕੇ ਵੀ ਕੈਂਸਲ ਹੋ ਗਏ। ਉਹਨਾਂ ਨੇ ਇੱਕ ਜਗ੍ਹਾ ਤੋਂ ਲੋਡ ਚੱਕਿਆ, ਲੋਡ ਚੱਕ ਕੇ ਜਦੋਂ ਉਹਨਾਂ ਨੇ ਕੈਨੇਡਾ ਐਂਟਰ ਕਰਨਾ ਸੀਗਾ, ਉਹਨਾਂ ਦਾ ਬਾਰਡਰ ਕਲੀਅਰ ਨਹੀਂ ਸੀ ਹੋਇਆ, ਉਹਨਾਂ ਨੂੰ ਬਾਰਡਰ ਤੇ ਸੌਣਾ ਪਿਆ। ਤੁਹਾਡੀ ਕੀ ਐਡਵਾਈਸ ਹੈ ਜੇ ਕੋਈ ਟਰੱਕਿੰਗ ਇੰਡਸਟਰੀ 'ਚ ਆਉਣਾ ਚਾਹੁੰਦਾ ਹੈ? ਮੇਰੀ ਸਲਾਹ ਇਹ ਰਹੂਗੀ ਕਿ ਰੈਦਰ ਦੈਨ ਟਰੱਕਿੰਗ ਦੇ ਵਿੱਚ ਆਉਣ ਦੇ ਨਾਲੋਂ ਕੋਈ ਸਕਿੱਲ ਜੇ ਤੁਸੀਂ ਸਿੱਖ ਸਕਦੇ ਹੋ ਉਹ ਜ਼ਿਆਦਾ ਵਧੀਆ। ਟਰੱਕਿੰਗ ਵਾਲਿਆਂ ਨੂੰ ਤਾਂ 110% ਆਪਣੀ ਇੰਸ਼ੋਰੈਂਸ, 2 ਇੰਸ਼ੋਰੈਂਸ ਸਪੈਸ਼ਲੀ, ਇੱਕ ਲਾਈਫ ਇੰਸ਼ੋਰੈਂਸ, ਡਿਸੇਬਿਲਟੀ ਇੰਸ਼ੋਰੈਂਸ, ਇਹ ਕਰਵਾ ਕੇ ਰੱਖਣੀ ਚਾਹੀਦੀ ਹੈ।